मेरी शादी 6 साल हो गए मेरी शादी को, 6 साल हुए थे इसके साथ। तो कैसे हुई थी आपकी शादी उसके साथ? इसके साथ ऐसे हुई थी कि किराए के मकान पे इसके रहते थे इसके दोस्त के। अच्छा। तो इससे डिवोर्स का बोला था, चेरी में काम करता है ना। अच्छा। इसलिए अम्मी ने बोला था कि डिवोर्स दिलवा। ये जानने वाला था आपका? नहीं, जानने वाला नहीं था, हम तो सही रहते थे। इसने खुद ही कहा था कि किराए के मकान मतलब हमारा ले लो। तो फिर जब मम्मी ने इसको डिवोर्स का कहा कि तुम कचहरी में काम करते हो तो मेरी बेटी को डिवोर्स दिलवा दो, आसानी है मतलब तुम्हें तो। वो डिवोर्स क्यों ली आपने? वो इसलिए ली कि मतलब वो भी इसी तरह था, मारता था, नशे करता था, इसलिए। अच्छा, फिर तो इसने कहा मेरे साथ कर दो, मेरी 4 बेटियां हैं, बेटा नहीं है मुझे। इसकी वाइफ नहीं थी? थी, इसकी वाइफ भी थी, बेटियां भी हैं इसकी 4, मेरी बेटी से भरी बेटियां हैं। अच्छा। तो इसने कहा मेरी बेटियां हैं, बेटा नहीं है मुझे, तो मां जी तुसी मेरे नाल इहदी शादी कर दो। तो मैं मतलब मैनू बेटे की ख्वाहिश है करते ले आए ने, पर बहुत जुलम करता रहा, मारदा कुटदा रहा, शुरू तो ही इन्हें मैंने ताले च रखिया है, बाहर का मुंह नहीं मैंने वेखन दिता, ना मेरे घर आन दिता, ना कुछ, अंदर ही मारदा सी। सब नु पता है जिथे रहंदे रहे हैं, सब नु पता मारदा कुटदा रहा, बड़ा करता रहा। ओ तो दूसरी बीवी भी उत्थे रखी सी? नहीं, दूसरी बीवी तो पता ही नहीं सी किन्ने कीता है। अच्छा। ना मैनू मतलब जदों मैं कहनी सी कि अपने घर दस, तो कहंदा सी टाइम आन ते दस दवांगा, आइए नहीं दसांगा मैं अपने घर। फिर कहंदे पता लगा इहदा चेहरा कहीं तुहाडे सामने आया, की होया? बोतल मेरे को मतलब 4-5 साल पहले शुरू ने, पता नहीं पहले दा पींदा सी कि मेरे सामने ने पहली बारी कीता है, ध्यान लग गया इस्ते ने मेनू ला दिता है, पर रब का शुक्र है मैं नहीं लगी। इन्हें मैंने अपनी वालों ला दिता कि नशे च पई रहेगी, मैं अपनी की करता सी नशा करके तुहाडे नाल? मेरे नाल मैनू मतलब कि मारदा कुटदा सी, बड़ा कुछ करदा सी, मारदा सी हर चीज, मतलब गलत भी करदा सी बहुत। पर जदों मैं आवाज चुक नहीं सा ना, मारदा बड़ा सी, नहीं 2-3 जगह तो मेरा सिर भी फाड़िया है। अच्छा। बड़ा मतलब बहुत दरिंदा है इंसान, जानवर है। अच्छा, उस तो बाद जदों नशा उतरदा सी फिर ताडी कैफियत की हुंदी? फिर मैं सुती हुंनी सा 2-3 दिन, मैं नहीं उठना, मैनू होश नहीं होनी, मेरे नाल जो मर्जी हुंदा पिया, मैनू नहीं सी पता हुंदा कि मैं किथे वा किथे नहीं आ। तुसी किसे नूं दस्या उस दौरान? नहीं, उस दौरान मैं नहीं किसे नूं दस्या। अच्छा। जदों मैनू मेरी बच्ची दी मतलब के दसन लग पई है ना कि मामा ऐसे करते हैं पापा। ए कदों दी गल है? ए मतलब 1.5 साल दी गल है। हाफिज जो सी तो 4 बेटियां तद मैं कहनी सा नहीं इंज दी हरकत नहीं, किसी होर ने क्या होना कि प्यो दा नाल ही लै। मैं बच्ची दी गल नूं नहीं मतलब अनसुना कर देनी सा। इन्हें जो भी नहाना उदो मैनूं कहंदी सी पापा ऐसे करते हैं। मैं एक बारी उहदे नाल गल कीती, मैं कहा इंज इंज बच्ची कहंदी है, मैं कहा तू प्यो दे सामने ना लैना कि पापा ऐसे मेरे साथ करते हैं। कहंदी नहीं मामा, पापा ने कहा है कि तू मेरा ना लियाना, मैं तेनूं 2 फेर तेनूं मारांगा, 2 तेरी मां नूं इत्थे ही तुहानूं दफना देवांगा, कोई पुछण वाला नहीं होएगा। मैं कहा अच्छा, मैं कहा चलो आप पापा के सामने बोलना ना, कुछ नहीं कहेंगे वो। कहंदी नहीं नहीं मामा, तुसी मैनूं ना नानू वाल छड्ड देना, फिर तुसी पुछना पापा नूं, दस के ना पापा नूं पुछ के जल्दी जल्दी आइए ना, उन्होंने तुहानूं गोली मार देनी है। मैं कहा नहीं कुछ करेंगे, मैं अपनी बेटी नूं 4-5 दिन अपनी अम्मी वाल छड्डिया। अच्छा। फिर मैं इहदे नाल गल कीती, मैं कहा इंज इंज कुड़ी कहिंदी पई है, लै ऐ ते परेशान हो गया, पिटण लग पिया, पिस्तौल लभण लग पिया कि मैं तो अपने आप नूं गोली मार लैनी है, तेनूं मार देनी है, तू मेरे ते नाम लानी पई है। इहने किसे तरह भी करके 2-3 दिनां दे अंदर अंदर उत्थे ही रहा है, अपने घर भी नहीं गया। इन्हें 2-3 दिनों के अंदर अंदर करके कुड़ी ने उत्थे लैके आए, रास्ते च पता नहीं की किया सू की नहीं किया सू, आके तो कहंदा दस कौन सी, किन्ने तेरे नाल लंच कीता है, मामा उजीम है ना। बच्ची कहंदी आहो, उन्दियां फिर वीडियो ने बनाई है, धमकियां नूं लांदा रहा है कि मामू का नाम लेंगी, मामू का नाम लैना, जे मेरा नाम लेंगी ना मैं तेनों उत्थे ही मार देवांगा। अच्छा। फिर इन्हें बच्ची ने आप भी दसिया, कहंदी मामा जब मेरे साथ गलत करते थे ना तो जहाँ पे लेके जाते थे ना पापा, वहां पे भी होते थे, पापा के दोस्त भी होते थे, और पापा के सामने वो भी करते थे, और पापा भी उनके सामने करते थे, जबरदस्ती करते थे। हाँ जी। तो पिस्तौला कहनी मामा सबके पास होती थी। मैं बच्ची ने पूछे, मैं कह नहीं नहीं पिस्तौल तो पापा के पास ही होती है या नौमी चाचू के पास,
कहती नहीं मामा सबके पास एक एक पिस्तौल होती थी और जो भी मेरे पास आता था मुझे कहता था एथो उठी ना मैं इतना ही गोलियां मार दंगा चुप करके पई रहा थे लम्बे बच्ची मेरे अगे ना नहीं सी लैंदी बच्ची मेनू कहंदी नहीं सी जदों नहीं किन्नी उम्र है बच्ची दी 6 साल ओदो किन्नी सी ओदो ही मतलब 5 साल दी गई सी 5.5 साल दी जदों ने मेनू दसना शुरू कीता मैं जदों यकीन नहीं दी गल ते कीता जदों मैं उनू वेख्या है ना ओदो मतलब के हुन पूरी 6 साल दी नहीं बच्ची गई है ये भी मतलब 6 साल लगी है अच्छा फिर जदों सारी गल सामने आई है ओदो बच्ची ने ओ गल कैन सामने आई है गल इंज सामने आई है बच्ची नू बाहर खेलन घल दिंदा सी जदों भी इन्हें आना शाम नू 4 बजे इन्हें दरवाजा खोलना बच्ची दा सारे दिन तो तरसी हुंदी सी बाहर दा मुंह वेखन वास्ते भी उन्हें उस टाइम बाहर नस जाना है उन्हें खेलन लग पैना इन्हें खेलदी नू गैब कर लेना है खेलदी खेलदी इन्हें गैब कर लेना यारा दोस्तां दे नाल इन्हें घल देना है ते आप लभदे रहना अंदर आना मैनू कहना कुड़ी कित्थे मैं कहना बाहर ही है बाहर लभदा पिया फलाने नू पुछ रिहा सितारा इधर टिंगरे नू पुछ रिहा सितारा इधर कि गली च सच्चा होंदा रहा कि मैं बड़ी ओरी टेंशन लेना वा मैं बहुत फिक्र करना वा इहदी सारे गली महल्ले वाले कहंदे सन कि बड़ा प्यार करदा है बड़ा प्यार करदा है इहनूं ते बच्ची नूं मतलब जबरदस्ती मोटरसाइकल ते बिठा के ते दोस्त ले जांदे सन ते आप आके इत्थे लभदा रहिंदा सी थोड़े बाद आप भी गैब होईए ना फिर आना ते कहना लै ओह ते तेरी अम्मी वाले कुड़ी ते मैं कहना अम्मी वाल किवें पहुंच गई है मैं इधर फोन करना इन्हां ने कहना ये आके खलोती है कुड़ी जबरदस्ती मोटरसाइकिल ते बहा के लै जांदा सी ईद तो किन्ने दिन जे छोटी ईद गई है ना ए छोटी ईद नूं भी इन्हें बच्ची दे नाल इंज कीता 2-3 दिन लगातार इन्हें कीता इंज मैं इधर छड्डिया इधर चुक के जबरदस्ती बहा के लै गया ते मैं कुड़ी नूं लभदी रही हां मैं कभी घरों नहीं इन्हें मैंने बाहर निकलन दिता उस दिन मैं भी लभ रही हूँ मेरी भैन भी मेरी अम्मी भी लभ दे रहे हैं कुड़ी नूं पूरी गली नूं पता लग गया कि कुड़ी नहीं है फिर बाद च थोड़े बाद पता लग गया जी कुड़ी सामने अधिकार है इन्हें कहा कि तू जाएंगी तो कहीं मैं सामने अधिकार सा बच्चे ने कहा मामा मैं सामने की गर थी कितने बजे 6 आईए 9 बजे रात में बच्ची आई है 9 बजे इन्हें बच्ची ने लाया तो नाल ही फोन मेरी भैन किया कहता हाँ पहुंच गई सितारा कहती है तैनू किवें पता लगा कि सितारा आ गई है घर ਮੈਨੂੰ ਉਦੋਂ ਵੀ ਇਹਦੇ ਤੇ ਡਾਊਟ ਨਹੀਂ ਹੋਇਆ ਕਿ ਇੰਜ ਦੀਆਂ ਹਰਕਤਾਂ ਕਰਦਾ ਪਿਆ ਮੇਰੀ ਧੀ ਨਾਲ ਜ਼ਿਆਦਤੀ ਕਰਦਾ ਰਹੇ ਬੱਚੀ ਹਾਂਜੀ ਬੱਚੀ ਦੇ ਨਾਲ ਡਾਕਟਰਾਂ ਨੇ ਜਦੋਂ ਮੈਂ ਮੈਡੀਕਲ ਕਰਵਾਉਣ ਗਈ ਹਾਂ ਨਾ ਡਾਕਟਰਾਂ ਨੇ ਮੈਨੂੰ ਕਿਹਾ ਕਿ ਤੂੰ ਕਿਹੋ ਜੀ ਮਾਂ ਹੈ ਤੈਨੂੰ ਪਤਾ ਨਹੀਂ ਸੀ ਬੱਚੀ ਨਾਲ ਇੰਨਾ ਕੁਛ ਹੁੰਦਾ ਵੈ ਬੱਚੀ ਮੈਂ ਹੈਰਾਨ ਆ ਤੇ ਬੱਚੀ ਜ਼ਿੰਦਾ ਕਿਵੇਂ ਵੇ ਮਰੀ ਕਿਉਂ ਨਹੀਂ ਬੱਚੀ ਮੈਂ ਕਿਹਾ ਨਸ਼ੇ ਕਰਾਉਂਦਾ ਰਿਹਾ ਉਹਨੂੰ ਬੱਚੀ ਨੂੰ ਨਸ਼ੇ ਹਾਂਜੀ ਉਹ ਕਹਿੰਦੇ ਉਹ ਤੇ ਤੁਸੀਂ ਗੱਲ ਦੱਸੀ ਨਹੀਂ ਬੱਚੀ ਨੂੰ ਆਈਸ ਪਿਲਾਉਂਦਾ ਰਿਹਾ ਬੱਚੀ ਨੂੰ ਵੀ ਆਈਸ ਪਿਲਾਉਂਦਾ ਰਿਹਾ ਬੱਚੀ ਨੂੰ ਵੀ ਆਈਸ ਪਿਲਾਉਂਦਾ ਰਿਹਾ ਹਾਂਜੀ ਤੁਹਾਡੇ ਸਾਹਮਣੇ ਮੇਰੇ ਸਾਹਮਣੇ ਨਹੀਂ ਮੈਂ ਬਿਸਤਰਾ ਬਣਾਉਂਦਾ ਸੀ ਤੇ ਮੂੰਹ ਅਚਾਨਕ ਹੀ ਨਿਕਲ ਗਿਆ ਨੇ ਬਿਸਤਰਾ ਬਣਾਇਆ ਹੈ ਟੌਫੀਆਂ ਲਿਆ ਕੇ ਰੱਖੀਆਂ ਚੋਕਲੇਟਾਂ ਲਿਆ ਕੇ ਰੱਖੀਆਂ ਬੋਤਲ ਲਿਆ ਕੇ ਰੱਖੀ ਹੈ ਅੱਛਾ ਤੇ ਮੈਂ ਅਚਾਨਕ ਹੀ ਉੱਠੀ ਹਾਂ ਤੇ ਮੈਂ ਇਹਨੂੰ ਪੁੱਛਿਆ ਹੈ ਮੈਂ ਕਿਹਾ ਕਿਹਦੇ ਲਈ ਬਿਸਤਰਾ ਮਤਲਬ ਰੱਖਿਆ ਹੈ ਉਹ ਸਤਾਰਾ ਬੈਠੀ ਸੀ ਮੈਂ ਕਿਹਾ ਸਤਾਰਾ ਬੈਠੀ ਸੀ ਉਹ ਨਹੀਂ ਨਹੀਂ ਉਹ ਵੈਸੇ ਹੀ ਮੈਂ ਰੱਖਿਆ ਮੈਂ ਬਹਿਣ ਵਾਸਤੇ ਕੁਰਸੀ ਤੇ ਬਹਿ ਕੇ ਮੈਂ ਥੱਕ ਗਿਆ ਵਾਂ ਮੈਂ ਕਿਹਾ ਨਹੀਂ ਤੁਸੀਂ ਕਹਿ ਰਹੇ ਸਤਾਰਾ ਬੈਠੀ ਸੀ ਨਹੀਂ ਉਹ ਤੇ ਆਹੋ ਵੀ ਬੈਠੀ ਸੀ ਰਾਤ ਨੂੰ ਬੈਠੀ ਸੀ ਉਹਨੂੰ ਮੈਂ ਮੂਵੀ ਲਾ ਕੇ ਗੰਦੀਆਂ ਮੂਵੀਆਂ ਵਹਾਂਦਾ ਰਿਹਾ ਮੇਰੀ ਕੁੜੀ ਨੂੰ ਗੰਦੀਆਂ ਮੂਵੀਆਂ ਹੀ ਵਹਾਂਦਾ ਰਿਹਾ ਬਕਾਇਦਾ ਇਹਨੂੰ ਨਸ਼ੇ ਵੀ ਕਰਾਉਂਦਾ ਰਿਹਾ ਬੱਚੀ ਡਾਵਾਂ ਡੋਲ ਹੁੰਦੀ ਸੀ ਬੱਚੀ ਦੀਆਂ ਅੱਖਾਂ ਐਡੀਆਂ ਐਡੀਆਂ ਅੰਦਰ ਡੂੰਘੀਆਂ ਨੇ ਜਦੋਂ ਵੀ ਇਹਨੇ ਜੋ ਵੀ ਕਰਨਾ ਰੋਜ਼ ਕੁੜੀ ਨੂੰ ਇੱਧਰ ਘੱਲ ਦਿੰਦਾ ਸੀ ਫਿਰ ਇੱਧਰੋਂ ਲਿਜਾ ਕੇ ਉੱਧਰ ਤੇ ਮਾਰਦਾ ਸੀ ਦੱਸ ਕਿੱਥੇ ਗਈ ਹੈ ਸੋਟੀਆਂ ਨਾਲ ਮਾਰਦਾ ਸੀ ਜੇ ਮੈਂ ਫੜਨੀ ਸਾਂ ਤੇ ਮੈਨੂੰ ਵੀ ਮਾਰਦਾ ਸੀ ਕਿਹਾ ਨਹੀਂ ਕਿ ਬੱਚੀ ਨਾਲ ਜ਼ਿਆਦਤੀ ਹੋ ਰਹੀ ਹੈ ਥਾਣੇ ਚੱਲਨੇ ਪਰਚਾ ਦਰਜ ਕਰਾਣੇ ਪਤਾ ਨਹੀਂ ਕਹਿੰਦਾ ਰਿਹਾ ਇਹ ਸ਼ੋਰ ਪਾਉਂਦਾ ਰਿਹਾ ਜਦੋਂ ਮੈਂ ਉੱਠ ਕੇ ਬੁਰਹਾ ਪਾਣੀ ਸਾਂ ਨਾਲ ਹੀ ਠੰਡਾ ਹੋ ਕੇ ਬਹਿ ਜਾਂਦਾ ਸੀ ਬੋਤਲ ਲਾ ਕੇ ਬਹਿ ਜਾਂਦਾ ਸੀ ਪੀਣ ਲਾ ਪੈਂਦਾ ਸੀ ਅੱਛਾ ਫਲਾਣ ਢੀਂਗੇ ਮੈਂ ਸਬਰ ਕਰ ਮੈਂ ਆਪਣੇ ਦੋਸਤ ਨਾ ਉਹ ਗਏ ਡਾਕਟਰ ਮੈਂ ਉਹਨੂੰ ਫੋਨ ਕਰਨਾ ਮੈਂ ਤਾਂ ਮੈਡੀਕਲ ਕਰਾ ਲੈਂਦੇ ਹਾਂ ਮੈਂ ਕਿਹਾ ਚਲੋ ਠੀਕ ਹੈ ਇਹਨੇ ਫੋਨ ਕੀਤਾ ਪਤਾ ਨਹੀਂ ਕਿਹਨੂੰ ਕੀਤਾ ਕਿਹਨੂੰ ਨਹੀਂ ਉਹਨੇ ਇਹਨੂੰ ਫੋਨ ਤੇ ਸਪੀਕਰ ਔਨ ਕੀਤਾ ਇਹਨੇ ਸਪੀਕਰ ਔਨ ਕਰਕੇ ਇਹਨੇ ਗੱਲ ਕੀਤੀ ਉਹਨੇ ਇਹਨੂੰ ਕਿਹਾ ਕਹਿੰਦਾ ਹੋ ਜਾਏਗਾ ਮੈਡੀਕਲ ਇੰਨੇ ਮਤਲਬ ਕਿ ਇੰਨੇ ਘੰਟਿਆਂ 'ਚ ਮੈਡੀਕਲ ਹੁੰਦਾ ਹੈ ਅਤੇ ਬੰਦੇ ਦਾ ਵੀ ਮਤਲਬ ਡੀਐਨਏ ਟੈਸਟ ਹੁੰਦਾ ਹੈ ਅਤੇ ਇਹ ਸਾਹਮਣੇ ਆ ਜਾਂਦਾ ਹੈ ਮੈਂ ਬੁਰਹਾ ਪਾ ਕੇ ਖਲੋ ਗਈ ਮੈਂ ਕਿਹਾ ਚਲੋ ਚੱਲੀਏ ਤੂੰ ਮੇਰੇ ਤੋਂ ਤੋਹਮਤ ਲਾਉਣੀ ਪਈ ਹੈ ਤੂੰ ਮੈਨੂੰ ਗੰਦਾ ਕਰਨਾ ਚਾਹੁੰਦੀ ਹੈ ਤੂੰ ਜਾਣਾ ਹੈ ਤਾਂ ਤੂੰ ਮੈਨੂੰ ਉਂਝ ਕਹਿ ਮੈਂ ਜਾਣਾ ਹੈ ਤੂੰ ਮੇਰੇ ਤੋਂ ਨਾਮ ਲਾ ਰਹੀ ਮੈਂ ਕਿਹਾ ਮੈਂ ਗੱਲ ਨਹੀਂ ਕੀਤੀ ਮੈਂ ਜਾਣਾ ਹੈ ਮੈਂ ਕਿਹਾ ਮੈਂ ਗੱਲ ਕਰ ਰਹੀ ਹਾਂ ਬੱਚੀ ਦਾ ਮੈਡੀਕਲ ਕਰਵਾ ਲੈਂਦੇ ਹਾਂ ਇਹਨੇ ਉਦੋਂ ਫਿਰ ਕਸਮ ਖਾ ਲਈ ਲੈ ਕਿਰਨ ਮੇਰੇ 'ਤੇ ਯਕੀਨ ਕਰ ਜੇ ਮੈਂ ਐਡਾ ਗੰਦਾ ਹੋਵਾਂ ਹੈ ਤੇ ਮੈਂ ਰੱਬ ਮੈਨੂੰ ਜ਼ਲੀਲ ਨਾ ਕਰੇ ਹੈ ਫਲਾਣੇ ਢੀਂਗੇ ਫਿਰ ਮੈਂ ਕਿਹਾ ਯਾਰ ਛੱਡ ਦਵੋ
ਫਿਰ ਉੱਠਿਆ ਉੱਠ ਕੇ ਇਹਨੇ ਅੱਲਾ ਦੇ ਨਾਂ ਤੇ ਹੱਥ ਰੱਖਿਆ ਕਸਮ ਖਾਧੀ ਟੈਲ ਦੇ ਉੱਤੇ ਕਹਿੰਦਾ ਮੈਨੂੰ ਇਹਦੀ ਮਾਰ ਵਗੋ ਜੇ ਮੈਂ ਬੱਚੀ ਦੇ ਨਾਲ ਗੰਦੀ ਨਜ਼ਰ ਨਾਲ ਵੀ ਵੇਖ ਦੇਵਾਂ ਆਪਣੀਆਂ ਬੱਚੀਆਂ ਨਾਲ ਵੱਧ ਮੈਂ ਇਹਨੂੰ ਕਰਨਾ ਮੈਂ ਕਿਸੇ ਵੱਲ ਗੰਦੀ ਨਜ਼ਰ ਨਹੀਂ ਵੇਖਦਾ ਠੀਕ ਹੈ ਮੈਂ ਫਿਰ ਇਹਨੂੰ ਕਿਹਾ ਮੈਂ ਕਿਹਾ ਚਲੋ ਮੈਂ ਬੱਚੀ ਨੂੰ ਪੁੱਛਾਂਗੀ ਕੀ ਪਤਾ ਉਹ ਹੋਰ ਕੋਈ ਹੋਵੇ ਤੇ ਉਹ ਨਾਂ ਤੁਹਾਡਾ ਕਿਉਂ ਆਉਂਦਾ ਹੋਵੇ ਮੈਂ ਕਹਿੰਦੀ ਮੈਂ ਪੁੱਛਾਂਗੀ ਇਹ ਜੇ ਬਾਹਰ ਜੇ ਆਏ ਵਾਸ਼ਰੂਮ ਦੇ ਕੋਲ ਤੇ ਬੱਚੀ ਕਹਿੰਦੀ ਮਾਮਾ ਪਾਪਾ ਕਿਤਨੇ ਝੂਠੇ ਹੈ ਅੱਲਾ ਕੇ ਨਾਮ ਤੇ ਹੱਥ ਰੱਖ ਕੇ ਕਸਮ ਖਾ ਰਹੇ ਹੈ ਤੂੰ ਕਰਤੇ ਪਾਪਾ ਹੈ ਸਾਰਾ ਕੁਛ ਫਿਰ ਮੈਂ ਸੋਚਿਆ ਮੈਂ ਕਿ ਜਿਹਨੇ ਰੱਬ ਨੂੰ ਨੀ ਮਤਲਬ ਸਮਝਿਆ ਉਹ ਬੰਦੇ ਨੂੰ ਕੀ ਸਮਝੇਗਾ ਮੈਂ ਕਿਹਾ ਮੇਰੀ ਕੁੜੀ ਸਹੀ ਕਹਿੰਦੀ ਸੀ ਕਿ ਤੂੰ ਇੰਜ ਦਾ ਹੈ ਤੂੰ ਗੰਦਾ ਹੈ ਹੈ ਮੈਂ ਹੀ ਨਹੀਂ ਸਹੀ ਯਕੀਨ ਕਰਦੀ ਮੈਂ ਕਿਹਾ ਉਹ ਸਹੀ ਪਿੱਟਦੀ ਰਹੀ ਸੀ ਮੈਂ ਹੀ ਨਹੀਂ ਯਕੀਨ ਕੀਤਾ ਮੈਂ ਤੇਰੇ ਤੇ ਯਕੀਨ ਕਰਦੀ ਰਹੀ ਹਾਂ ਫਿਰ ਇਹਨੇ ਕਿਹਾ ਕਹਿੰਦਾ ਨਹੀਂ ਮੈਂ ਤੇ ਆਇਆ ਵਾਂ ਤੂੰ ਨੰਗੀ ਬੈਠੀ ਸੀ ਪਹਿਲੇ ਹੀ ਮੈਂ ਕਿਹਾ ਨੰਗੀ ਬੈਠੀ ਸੀ ਤੂੰ ਨੰਗੀ ਨੂੰ ਫੜ ਕੇ ਝੋਲੀ 'ਚ ਬਾਹ ਕੇ ਬਹਿ ਗਏ ਤੇ ਗੰਦੀਆਂ ਹਰਕਤਾਂ ਕਰਨ ਲੱਗ ਪਏ ਮੈਂ ਕਿਹਾ ਹੁਣ ਤੇ ਮੰਨ ਜਾ ਹਾਫਜ਼ ਹੁਣ ਮੈਂ ਤੈਨੂੰ ਅੱਖੀ ਵੇਖ ਲਿਆ ਏ ਮੈਂ ਤੇਰੀਆਂ ਅੱਖਾਂ ਦਾ ਧੋਖਾ ਏ ਮੈਂ ਕਿਹਾ ਮੇਰੀਆਂ ਅੱਖਾਂ ਦਾ ਧੋਖਾ ਏ ਮੈਂ ਕਿਹਾ ਮੈਂ ਅੰਨੀ ਨਹੀਂ ਆ ਕੋਈ ਅੰਨਾ ਵੀ ਹੋਏਗਾ ਨਾ ਉਹਨੂੰ ਵੀ ਥੋੜਾ ਥੋੜਾ ਸੁਣਾਈ ਤਾਂ ਦਿੰਦਾ ਹੀ ਹੋਏਗਾ ਜਿਵੇਂ ਦੀਆਂ ਤੂੰ ਹਰਕਤਾਂ ਕਰਕੇ ਉਹਨੂੰ ਬਹਾਨਾ ਪਿਆ ਏ ਉਹਨੂੰ ਨਜ਼ਰ ਤੇ ਆਉਂਦਾ ਹੀ ਹੋਏਗਾ ਕੀ ਕਰਨਾ ਪਿਆ ਏ ਲੈ ਤੇਰੀਆਂ ਅੱਖਾਂ ਦਾ ਧੋਖਾ ਏ ਇੰਜ ਦੀ ਗੱਲ ਨਹੀਂ ਹੈਗੀ ਮੈਂ ਕਿਹਾ ਚੱਲ ਠੀਕ ਹੈ ਮੈਂ ਕਿਹਾ ਨਹੀਂ ਨਾ ਹੈਗੀ ਮੈਂ ਕੁੜੀ ਨੂੰ ਫੜਿਆ ਕੱਪੜੇ ਪਵਾਏ ਨੇ ਮੈਂ ਬੁਰਹਾ ਪਾਇਆ ਆਪ ਮੈਂ ਕਿਹਾ ਚੱਲ ਠੀਕ ਹੈ ਮੈਂ ਕਿਹਾ ਹੁਣ ਮੈਂ ਤੇਰੇ ਕੋਲੋਂ ਚੱਲੀ ਮੈਂ ਕਿਹਾ ਮੈਂ ਆਪਣੀ ਬੱਚੀ ਦਾ ਮੈਡੀਕਲ ਕਰਾਉਣ ਲੱਗੀ ਹਾਂ ਠੀਕ ਹੈ ਜੋ ਗੱਲ ਹੋਏਗੀ ਮੈਂ ਕਿਹਾ ਸਾਹਮਣੇ ਆਈ ਇਹਨੇ ਮੇਰੀ ਬਾਹ ਫੜ ਕੇ ਖਿੱਚੀ ਹੈ ਲੈ ਇਹ ਕੀ ਤੂੰ ਮੈਨੂੰ ਗੰਦਾ ਕਰਨੀ ਪਈ ਹੈ ਤੂੰ ਮੈਨੂੰ ਗੰਦਾ ਕਰਕੇ ਇੱਥੋਂ ਚੱਲੀ ਹੈ ਤੂੰ ਮੈਨੂੰ ਮੇਰੇ ਤੇ ਤੁਮਤ ਲਾ ਰਹੀ ਹੈ ਮੈਂ ਕਿਹਾ ਤੈਨੂੰ ਮੈਂ ਗੰਦਾ ਮੈਂ ਕਿਹਾ ਮੈਂ ਬਾਹਰ ਜਾ ਕੇ ਸ਼ੋਰ ਪਾਇਆ ਹੈ ਮੈਂ ਕਿਹਾ ਅੰਦਰ ਗੱਲ ਹੋ ਰਹੀ ਹੈ ਨਾ ਮੈਂ ਕਿਹਾ ਜੇ ਮੈਡੀਕਲ ਸਹੀ ਆ ਗਿਆ ਜੇ ਤੂੰ ਨਾ ਗਲਤ ਹੋਇਆ ਮੈਂ ਕਿਹਾ ਮੈਂ ਵਾਪਸ ਆਈ ਹਾਂ ਮੈਂ ਕਿਹਾ ਜੇ ਤੂੰ ਗਲਤ ਹੋਇਆ ਤੇ ਮੈਂ ਕਿਹਾ ਤੈਨੂੰ ਫਿਰ ਰੱਬ ਪੁੱਛੇਗਾ ਮੈਂ ਤੈਨੂੰ ਕੁਛ ਨਹੀਂ ਕਹਿਣਾ ਲੈ ਇਹਨੂੰ ਬੱਚੀ ਨੂੰ ਫੜਿਆ ਸੋਇਆ ਦੇ ਸੁੱਟਿਆ ਥੱਲੇ ਲੈ ਇਹਦਾ ਹੀ ਸਿਆਪਾ ਹੈ ਨਾ ਪਿਸਤੌਲ ਕਰਨ ਲੱਗ ਪਿਆ ਇਹਨੇ ਮੈਂ ਬੱਚੀ ਨੂੰ ਫੜਿਆ ਮੈਂ ਕਿਹਾ ਹਾਫਜ਼ ਮੇਰੀ ਕੁੜੀ ਨਾ ਕੁਛ ਕਹੀ ਮੈਂ ਇਹੀ ਸਿਆਪੇ ਦੀ ਜਾ ਰਹੇ ਨਾ ਇਹ ਹੀ ਨਾ ਇਹ ਫਲਾਣੇ ਨੂੰ ਪਸੰਦ ਹੀ ਪਈ ਉਹਨੂੰ ਪਸੰਦ ਪਈ ਮੇਰੀ ਫੈਮਿਲੀ ਬਰਬਾਦ ਕਰਦੀ ਪਈ ਹੈ ਮੇਰਾ ਫਿਊਚਰ ਤਬਾਹ ਕਰਦੀ ਪਈ ਹੈ ਮੇਰੀਆਂ ਚਾਰ ਧੀਆਂ ਨੇ ਮੈਂ ਕਿਹਾ ਤੈਨੂੰ ਆਪਣੀਆਂ ਚਾਰ ਧੀਆਂ ਨਜ਼ਰ ਆ ਗਈਆਂ ਉਹ ਨਹੀਂ ਇੱਕ ਨਜ਼ਰ ਆਈ ਜਿਹਦੇ ਨਾਲ ਕੀਤਾ ਹੀ ਤੇ ਕਰਵਾਇਆ ਹੀ ਲੈ ਮੈਂ ਕੀ ਕੀਤਾ ਕਰਵਾਇਆ ਇਹਨੂੰ ਬੱਚੀ ਨੂੰ ਫੜਿਆ ਸੀ ਕਹਿੰਦਾ ਇਹਨੂੰ ਮਾਰ ਦੇਣਾ ਵਾ ਮੈਨੂੰ ਕਹਿੰਦਾ ਤੂੰ ਮਾਰ ਮੈਂ ਕਿਹਾ ਮੇਰੀ ਜੰਮੀ ਹੈ ਮੈਂ ਕਿਉਂ ਮਾਰਾਂ ਮੈਂ ਕਿਹਾ ਮੈਂ ਤੇ ਨਹੀਂ ਕੁਛ ਵੀ ਕਰਾਂਗੀ ਮੈਂ ਇਹਨੂੰ ਬੱਚੀ ਨੂੰ ਫਿਰ ਬਾਹ ਫੜੀ ਇਹਨੇ ਫਿਰ ਬੱਚੀ ਦੀ ਬਾਹ ਫੜ ਕੇ ਇਹਨੇ ਜ਼ੋਰ ਦੀ ਇਹਨੂੰ ਥੱਲੇ ਸੁੱਟਿਆ ਸੂ ਤੇ ਗੋਲੀ ਇਹਨੇ ਚਲਾਤੀ ਉਸੇ ਟਾਈਮ ਮੈਂ ਅੱਗੇ ਹੋ ਕੇ ਬੱਚੀ ਨੂੰ ਪਿੱਛੇ ਬੈੱਡ ਤੇ ਸੁੱਟਿਆ ਉਹ ਗੋਲੀ ਮੈਨੂੰ ਵੱਜੀ ਹੈ ਵੱਜ ਕੇ ਤੇ ਇਹਨੇ ਫਿਰ ਮੈਨੂੰ ਜਦੋਂ ਮੈਨੂੰ ਨਹੀਂ ਪਤਾ ਮੈਨੂੰ ਗੋਲੀ ਵੱਜ ਗਈ ਹੈ ਮੈਂ ਸਮਝਿਆ ਪਿਸਤੌਲ ਵੱਜੀ ਹੈ ਮੈਨੂੰ ਜ਼ੋਰ ਦੀ ਤੇ ਮੈਂ ਦਬਾਨੀ ਪਈ ਹਾਂ ਤੇ ਕਹਿੰਦਾ ਮੈਨੇ ਆਵਾਜ਼ ਨਹੀਂ ਆਈ ਗੋਲੀ ਦੀ ਆਵਾਜ਼ ਤੇ ਆਈ ਹੈ ਮੈਂ ਸਮਝਿਆ ਮਤਲਬ ਹੋਰ ਕਿਸੇ ਚੀਜ਼ 'ਚ ਵੱਜੀ ਹੈ ਤੇ ਪਿਸਤੌਲ ਵੱਜੀ ਹੈ ਮੈਨੂੰ ਇੱਥੇ ਤੇ ਮੈਂ ਫੜ ਕੇ ਜ਼ੋਰ ਦੀ ਦਬਾ ਰਹੀ ਹਾਂ ਐਨ ਨਹੀਂ ਵੇਖਿਆ ਖੂਨ ਕਹਿੰਦਾ ਖੂਨ ਤੂੰ ਗੋਲੀ ਵੱਜ ਗਈ ਹੈ ਮੈਂ ਕਿਹਾ ਵੱਜ ਗਈ ਹੈ ਮੈਂ ਕਿਹਾ ਤੂੰ ਮਾਰੀ ਹੈ ਮੈਂ ਕਿਹਾ ਤੂੰ ਬੱਚੀ ਨੂੰ ਮਾਰੀ ਹੈ ਮੇਰੀ ਨੂੰ ਮੈਂ ਕਿਹਾ ਹੁਣ ਨਹੀਂ ਮੈਂ ਤੈਨੂੰ ਹਾਫਜ਼ ਛੱਡਣਾ ਇਹਨੇ ਫਿਰ ਨੱਸਦਿਆਂ ਨੱਸਦਿਆਂ ਇਹਨੇ ਵੇਖਿਆ ਕਿ ਹੁਣ ਬਚ ਗਈ ਹੈ ਹਜੇ ਨਹੀਂ ਮਰੀ ਇਹ ਫਿਰ ਨਿਕਲਿਆ ਨੱਸਦਿਆਂ ਨੱਸਦਿਆਂ ਦੀ ਪਿਸਤੌਲ ਅੜ ਗਈ ਸੀ ਇਹਨੇ ਫਿਰ ਕਰਕੇ ਫਿਰ ਦੂਸਰੀ ਗੋਲੀ ਕਹਿੰਦਾ ਮੈਂ ਕਿਹਾ ਵੇ ਮੈਨੂੰ ਗੋਲੀ ਵੱਜ ਗਈ ਹਾਫਜ਼ ਕਹਿੰਦਾ ਲੈ ਦੂਜੀ ਵੀ ਖਾ ਤੂੰ ਤੂੰ ਨਸਿਆ ਦੂਸਰੀ ਗੋਲੀ ਵੀ ਮਾਰੀ ਹਾਂਜੀ ਜਦੋਂ ਮੈਂ ਦੂਸਰੀ ਗੋਲੀ ਮਾਰ ਕੇ ਨਸਿਆ ਨਾ ਸਾਹਮਣੇ ਬੁੱਢੀਆਂ ਖਲੋਤੀਆਂ ਸਨ ਤੇ ਉਹਨਾਂ ਦੇ ਸਾਹਮਣੇ ਨਸਿਆ ਤੇ ਉਹ ਆ ਕੇ ਕਹਿੰਦੀ ਕੀ ਹੋਇਆ ਏ ਮੈਂ ਕਿਹਾ ਤੁਹਾਨੂੰ ਆਵਾਜ਼ ਨਹੀਂ ਆਈ ਨਹੀਂ ਹੋਇਆ ਕੀ ਮੈਂ ਕਿਹਾ ਮੇਰੇ ਘਰ ਮੇਰੀ ਅੰਮੀ ਨੂੰ ਬੁਲਾ ਦਿਓ ਮੈਨੂੰ ਨਾ ਹਾਫਜ਼ ਨੇ ਦੋ ਗੋਲੀਆਂ ਮਾਰਤੀਆਂ ਨੇ ਸਾਨੂੰ ਨਹੀਂ ਸਮਝ ਆ ਰਹੀ ਇੱਧਰ ਆ ਕੇ ਦੱਸ ਮੈਂ ਕਿਹਾ ਜਦੋਂ ਮੈਂ ਤੁਹਾਨੂੰ ਦੱਸਣਾ ਜਾਨਵਰਾਂ ਨੂੰ ਮੈਂ ਕਿਹਾ ਮੈਂ ਆਪਣੀ ਮਾਂ ਕੋ ਜਾਣੀ ਹੈ ਸਿੱਧੀ ਫਿਰ ਮੈਂ ਆਪ ਟੁਰ ਕੇ ਆਈ ਇੱਥੇ ਗੋਲੀ ਵੱਜੀ ਚੋ ਟੁਰਾ ਹਾਂਜੀ ਮੈਂ ਆਪ ਟੁਰ ਕੇ ਆਈ ਹਾਂ ਆ ਕੇ ਤੇ ਮੈਂ ਦੋ ਮੁੰਡੇ ਮਤਲਬ ਗੁਜ਼ਰੇ ਸਨ ਉਹਨਾਂ ਨੇ ਮੈਂ ਕਿਹਾ ਭਾਈ ਮੈਂ ਕਿਹਾ ਮੇਰੇ ਬੰਦੇ ਨੇ ਮੇਰੀ ਬੱਚੀ 5 ਸਾਲ ਦੀ ਬੱਚੀ ਨਾਲ ਜ਼ਨਾਹ ਕਰਦਾ ਰਿਹਾ ਤੇ ਜੇ ਮੈਂ ਆਵਾਜ਼ ਚੁੱਕੀ ਤੇ ਮੈਂ ਕਿਹਾ ਉਹਨੇ ਮੈਨੂੰ ਗੋਲੀਆਂ ਮਾਰਤੀਆਂ ਨੇ ਜੁੱਤੀ ਵੀ ਮੈਂ ਨਹੀਂ ਸੀ ਪਾਈ ਮੈਂ ਹਾਲੀ ਬੁਰਹਾ ਪਾਇਆ ਸੀ ਤੇ ਦੁਪੱਟਾ ਲਿਆ ਸੀ ਬੁਰਹਾ ਤੇ ਮੈਂ ਪਹਿਲੇ ਹੀ ਪਾਇਆ ਸੀ ਕਿ ਮੈਂ ਆਪਣੀ ਬੱਚੀ ਦਾ ਮੈਡੀਕਲ ਕਰਾਉਣੀ ਹੈ ਤੇ ਮੈਂ ਜੁੱਤੀ ਵੀ ਨਹੀਂ ਪਾਈ ਮੈਂ ਇੰਜੀ ਆ ਗਈ